ਕੌਣ ਹੈ ਦੀਵਾਲੀ ਦੇ ਗੁਲਾਮੋ ਜਦੋਂ ਮਸਜਿਦ ਤਿਆਰ ਹੋਈ ਹਜ਼ਰਤ ਦਾਤਾ ਸਾਹਿਬ ਦੀ ਮਸਜਿਦ ਦਾ ਇਫਤਤਾਹ ਦਾ ਵੇਲਾ ਆ ਗਿਆ ਹਜ਼ਰਤ ਦਾਤਾ ਪਿਆ ਨੇ ਐਲਾਨ ਕੀਤਾ ਸਾਰੇ ਯਾਰ ਉਹ ਵੀ ਲੋਕ ਆ ਗਏ ਜਿਹੜੇ ਬਾਬਾ ਜੀ ਦੀ ਮਸਜਿਦ ਦੇ ਇਤਰਾਦ ਕਰਨ ਵਾਲੇ ਨੇ ਜਦੋਂ ਅਜ਼ਾਨ ਪੜੀ ਗਈ ਨਮਾਜ਼ ਦਾ ਵੇਲਾ ਕਰੀਬ ਆਇਆ ਇਕਾਮਤ ਪੜੀ ਗਈ ਹਜ਼ਰਤ ਦਾਤਾ ਅਲੀ ਹਜਵੇਰੀ ਮੁਸੱਲੇ ਤੇ ਆ ਗਏ ਮੁਸੱਲੇ ਤੇ ਆ ਕੇ ਦਾਤਾ ਪਿਆ ਫਰਮਾਇਆ ਅੱਲਾਹ ਹਜ਼ਰਤ ਦਾਤਾ ਸਾਹਿਬ ਮੁਸੱਲੇ ਤੇ ਨਮਾਜ਼ ਪੜਾ ਰਹੇ ਜਦੋਂ ਦਾਤਾ ਪਿਆ ਨੇ ਨਮਾਜ਼ ਪੜਾ ਕੇ ਸਲਾਮ ਫੇਰਿਆ ਜਿਹੜੇ ਕਹਿੰਦੇ ਸਨ ਬਾਬੇ ਦੀ ਮਸਜਿਦ ਦਾ ਮਿਹਰਾਬ ਸਿੱਧਾ ਨਹੀਂ ਉਹਨਾਂ ਦਾਤਾ ਸਾਹਿਬ ਦੇ ਕਦਮਾਂ ਤੇ ਹੱਥ ਰੱਖ ਕੇ ਅਰਦ ਕੀਤੀ ਬਾਬਾ ਮਾਫੀ ਦੇ ਅਸੀਂ ਮੰਨਦੇ ਆਏ ਤੇਰੀ ਮਸਜਿਦ ਦਾ ਮਿਹਰਾਬ ਸਿੱਧਾ ਹੈ ਹਜ਼ਰਤ ਦਾਤਾ ਸਾਹਿਬ ਨੇ ਫਰਮਾਇਆ ਕਿਵੇਂ ਮੰਨਿਆ ਜੇ ਕਹਿਣ ਲੱਗੇ ਪਾਪਾ ਅਸੀਂ ਆਪਣੀਆਂ ਮਸੀਤਾਂ ਵਿੱਚ ਨਮਾਜ਼ ਪੜ੍ਹਨੇ ਆ ਕਾਬੇ ਵੱਲ ਮੂੰਹ ਕਰਕੇ ਪੜ੍ਹਨੇ ਆ ਅੱਜ ਤੇਰੀ ਮਸੀਤੇ ਨਮਾਜ਼ ਪੜ੍ਹੀਏ ਕਾਬਾ ਵੇਖ ਵੇਖ ਕੇ ਪੜ੍ਹੀ ਅੱਲਾ ਦੇ ਨਬੀ ਦਾ ਲਸ਼ਕਰ ਆ ਰਹੇ ਤਿੰਨਾਂ ਮੀਲਾਂ ਤੋਂ ਆ ਰਿਹਾ ਕੀੜੀ ਕਹਿ ਲੱਗੀ ਖੁੱਡਾਂ 'ਚ ਵੜ ਜਾਓ ਨਬੀ ਦਾ ਲਸ਼ਕਰ ਆ ਰਿਹਾ ਮੈਂ ਕਿਹਾ ਮੌਲਵੀ ਤਿੰਨਾਂ ਮੀਲਾਂ ਤੋਂ ਕੀੜੀ ਵੇਖ ਸਕਦੀ ਹੈ ਅੱਗੋਂ ਮੌਲਵੀ ਆਉਂਦਾ ਜੇ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ ਜੇ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ ਮੈਂ ਕਿਹਾ ਕੀੜੇ ਜਦੋਂ ਕੀੜੀ ਦੀ ਗੱਲ ਆਵੇ ਉਦੋਂ ਤੇ ਆਉਂਦਾ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ ਜੇ ਸੁਲੇਮਾਨ ਨਬੀ ਦੀ ਉਮਤ ਦੀ ਕੀੜੀ ਤਿੰਨਾਂ ਮੀਲਾਂ ਤੋਂ ਲਸ਼ਕਰ ਵੇਖ ਸਕਦੀ ਹੈ ਨਬੀ ਦੀ ਉਮਤ ਦਾ ਅਲੀ ਹਜਵੇਰੀ ਕਾਬਾ ਵੇਖ ਵੀ ਸਕਦਾ ਵਖਾ ਵੀ ਸਕਦਾ ਦਾਤਾ ਸਾਹਿਬ ਹੈਨ ਕੌਣ 400 ਹਿਜਰੀ ਦੇ ਅੰਦਰ ਦਾਤਾ ਪਿਆ ਮਾਂ ਦੀ ਗੋਦੀ ਵਿੱਚ ਆਏ ਇਬਤਦਾਈ ਤਾਲੀਮ ਹਜ਼ਰਤ ਦਾਤਾ ਸਾਹਿਬ ਨੇ ਆਪਣੇ ਘਰੋਂ ਹਾਸਲ ਕੀਤੀ ਇਮਾਨਦਾਰੀ ਨਾਲ ਦੱਸੋ ਉਹ ਅੰਮੀ ਤੇ ਅੱਬਾ ਕਿੱਡੇ ਕੁ ਇਲਮਦਾਰ ਹੋਣਗੇ ਜਿਨ੍ਹਾਂ ਦਾ ਪੁੱਤਰ ਅਲੀ ਹਜਵੇਰੀ ਹੈ ਇਬਤਦਾਈ ਤਾਲੀਮ ਘਰੋਂ ਹਾਸਲ ਕੀਤੀ ਫਿਰ ਆਪ ਇਲਮੇ ਦੀਨ ਦੀ ਤਲਾਸ਼ ਦੇ ਅੰਦਰ ਪਿੰਡ ਪਿੰਡ ਸ਼ਹਿਰ ਸ਼ਹਿਰ ਨਗਰ ਨਗਰ ਕਈਆਂ ਜਗ੍ਹਾ ਤੇ ਦਾਤਾ ਪਿਆ ਰਹਿਮਤੁੱਲਾ ਅਲੇ ਇਲਮੇ ਦੀਨ ਹਾਸਲ ਕਰਨ ਗਏ ਕਿਉਂ ਦਾਤਾ ਸਾਹਿਬ ਜਾਣਦੇ ਨੇ ਇਲਮ ਦੇ ਬਗੈਰ ਫਕੀਰੀ ਨਹੀਂ ਹੁੰਦੀ ਇਲਮ ਦੇ ਬਗੈਰ ਫਕੀਰੀ ਮੈਂ ਕਈ ਵਾਰ ਆਖਿਆ ਹਰ ਆਲਿਮੇ ਦੀਨ ਵਾਸਤੇ ਪੀਰ ਹੋਣਾ ਜ਼ਰੂਰੀ ਨਹੀਂ ਲੇਕਿਨ ਹਰ ਪੀਰ ਵਾਸਤੇ ਆਲਿਮੇ ਦੀਨ ਹੋਣਾ ਜ਼ਰੂਰੀ ਹੈ ਸਾਡਾ ਕੋਈ ਵੀ ਪੀਰ ਜਾਹਿਲ ਨਹੀਂ ਹਜ਼ਰਤ ਦਾਤਾ ਸਾਹਿਬ ਇਲਮ ਦੀ ਤਲਾਸ਼ ਵਿੱਚ ਫਿਰਦੇ ਨੇ ਪਏ ਆਰੀਬਾ ਦੇ ਸੁਲਤਾਨ ਫਰਮਾਉਂਦੇ ਨੇ ਇਲਮਾ ਬਾ ਜੋ ਕਰੇ ਫਕੀਰੀ ਇਹ ਤੇ ਕਾਫਿਰ ਮਰੇ ਤੇ
ਰਵੇ ਅੱਲਾ ਕਿਉਂ ਬੇਗਾਨਾ ਗਫਲਤ ਕਿਉਂ ਇਨਾ ਉੱਠ ਸਨ ਪੜੇ ਦੇ ਇਹਦੇ ਦਿਨ ਜਾਹਲ ਮੇਰਾ ਕਾਮਿਲ ਬਾਹੂ ਤੇ ਜਿੰਨਾ ਮਿਲਿਆ ਪੀਰ ਕੌਣ ਦੇ ਮਾਲੀ ਦੇ ਗੁਲਾਮ ਹਜ਼ਰਤ ਦਾਤਾ ਪੀਆ ਰਹਿਮਤੁੱਲਾ ਅਲੈਹ ਇਲਮੇ ਦੀਨ ਦੀ ਤਲਾਸ਼ ਚ ਗਲੀ ਗਲੀ ਨਗਰ ਨਗਰ ਤੇ ਸ਼ਹਿਰ ਸ਼ਹਿਰ ਫਿਰਿਆ ਕਈ ਮਦਾਰਸ ਵਿੱਚੋਂ ਜਾ ਕੇ ਹਜ਼ਰਤ ਦਾਤਾ ਸਾਹਿਬ ਨੇ ਇਲਮੇ ਦੀਨ ਪੜਿਆ ਹਜ਼ਰਤ ਸੁਲਤਾਨ ਮਹਿਮੂਦ ਗਦਨਵੀ ਦਾ ਦਾਮ ਹੈ ਹਜ਼ਰਤ ਦਾਤਾ ਪੀਆ ਰਹਿਮਤੁੱਲਾ ਅਲੈਹ ਮਦਰਸੇ ਦੇ ਅੰਦਰ ਬਹਿ ਕੇ ਆਪ ਹਦੀਸ ਦੀ ਕਿਤਾਬ ਪੈ ਪੜ੍ਹਦੇ ਨੇ ਹਜ਼ਰਤ ਦਾਤਾ ਸਾਹਿਬ ਨੂੰ ਹਦੀਸ ਦੇ ਨਾਲ ਕਿੰਨਾ ਪਿਆਰ ਹੈ ਆਪ ਵੀ ਹਦੀਸ ਪੜ੍ਹਦੇ ਨੇ ਆਪ ਦੇ ਨਾਲ ਬਹਿ ਕੇ ਆਪ ਦੇ ਕਈ ਕਲਾਸ ਪਹਿਲੋਂ ਵੀ ਹਦੀਸ ਪੜ੍ਹਦੇ ਨੇ ਹਜ਼ਰਤ ਦਾਤਾ ਸਾਹਿਬ ਦੇ ਉਸਤਾਦ ਨੇ ਜਿਨ੍ਹਾਂ ਦਾ ਨਾਮ ਰਿਜ਼ਵਾਨ ਹੈ ਆਪ ਦੇ ਉਸਤਾਦ ਕਰੀਬ ਬੈਠ ਕੇ ਹਦੀਸ ਪੜ੍ਹਾ ਰਹੇ ਇੱਧਰ ਦਾਤਾ ਪਿਆ ਹਦੀਸ ਪੈ ਪੜ੍ਹਦੇ ਨੇ ਸਾਹਮਣੇ ਮਦਰਸੇ ਦਾ ਗੇਟ ਮਦਰਸੇ ਦੇ ਗੇਟ ਦੇ ਵਿੱਚ ਇੱਕ ਬਾਬਾ ਜੀ ਆ ਰਹੇ ਇਹ ਬਾਬਾ ਕੋਈ ਆਮ ਬਾਬਾ ਨਹੀਂ ਜਿਹੜਾ ਮਦਰਸੇ ਦੇ ਗੇਟ ਚੋਂ ਆ ਰਿਹਾ ਉਹਨੂੰ ਸਾਰੀ ਦੁਨੀਆ ਸੁਲਤਾਨ ਮਹਿਮੂਦ ਗਜ਼ਨਵੀ ਆਖਦੀ ਹਜ਼ਰਤ ਸੁਲਤਾਨ ਮਹਿਮੂਦ ਗਜ਼ਨਵੀ ਆ ਰਹੇ ਜਦੋਂ ਆਪ ਮਦਰਸੇ ਦੇ ਅੰਦਰ ਆਏ ਸਾਰੇ ਤਾਦੇ ਬਿਲਮ ਉੱਠ ਕੇ ਖਲੋਗੇ ਹਜ਼ਰਤ ਦਾਤਾ ਪਿਆ ਦੇ ਉਸਤਾਦ ਵੀ ਉੱਠ ਕੇ ਖਲੋਗੇ ਵਕਤ ਦਾ ਸੁਲਤਾਨ ਆ ਰਿਹਾ ਸੁਲਤਾਨ ਮਹਿਮੂਦ ਗਜ਼ਨਵੀ ਆ ਰਿਹਾ ਜਿਹਨੇ ਸੋਮਨਾਥ ਦੇ ਮੰਦਰ ਵੀ ਫਤਿਹ ਕੀਤੇ ਨੇ ਜਿਹਦੀ ਆਵਾਜ਼ ਤੋਂ ਹਿੰਦੁਸਤਾਨ ਪਿਆ ਡਰਦਾ ਹੈ ਜਦੋਂ ਸੁਲਤਾਨ ਮਹਿਮੂਦ ਗਜ਼ਨਵੀ ਆਇਆ ਸਾਰੇ ਉੱਠ ਕੇ ਖਲੋਗੇ ਪਰ ਦਾਤਾ ਪਿਆ ਹਦੀਸ ਪੜ੍ਹਦੇ ਨੇ ਜਦੋਂ ਸੁਲਤਾਨ ਨੇੜੇ ਆ ਗਿਆ ਦਾਤਾ ਪਿਆ ਦੇ ਉਸਤਾਦ ਕਹਿ ਲੱਗੇ ਅਲੀ ਹਜਬੇਰੀ ਵੇਖ ਸਾਹਮਣੇ ਕੌਣ ਆਇਆ ਜਦੋਂ ਦਾਤਾ ਸਾਹਿਬ ਨੇ ਅੱਖਾਂ ਖੋਲ ਕੇ ਸੁਲਤਾਨ ਮਹਿਮੂਦ ਗਜ਼ਨਵੀ ਵੱਲ ਵੇਖਿਆ ਜਦੋਂ ਸੁਲਤਾਨ ਦੀਆਂ ਅੱਖਾਂ 'ਚ ਮੇਰੇ ਦਾਤਾ ਦੀਆਂ ਅੱਖਾਂ ਆਈਆਂ ਉਹ ਜਿਹਦੀਆਂ ਅੱਖਾਂ ਤੋਂ ਸਾਰਾ ਹਿੰਦੁਸਤਾਨ ਡਰਦਾ ਜਦੋਂ ਦਾਤਾ ਅਲੀ ਅਜਮੇਰੀ ਨੇ ਅੱਖ ਭਰ ਕੇ ਸੁਲਤਾਨ ਮਹਿਮੂਦ ਗਜ਼ਨਵੀ ਦੇ ਵੱਲ ਵੇਖਿਆ ਤੇ ਸੁਲਤਾਨ ਮਹਿਮੂਦ ਗਜ਼ਨਵੀ ਦਾਤਾ ਪਿਆ ਦੇ ਉਸਤਾਦਾਂ ਨੂੰ ਕਹਿਣ ਲੱਗਾ ਇਹਨੂੰ ਕੁਝ ਵੀ ਨਾ ਆਖਿਆ ਜੇ ਇਹਦੀਆਂ ਅੱਖਾਂ ਦੱਸਦੀਆਂ ਨੇ ਇਹਨੇ ਦੁਨੀਆ ਨਾਲ ਲੋ ਨਹੀਂ ਲਈ ਦੁਨੀਆ ਬਣਾਉਣ ਵਾਲੇ ਨਾਲ ਲਈ ਇਹਨੇ ਦੁਨੀਆ ਨਾਲ ਨਹੀਂ ਲਾਈ ਦੁਨੀਆ ਬਣਾਉਣ
ਵਾਲੇ ਨਾਲ ਆਈਏ, ਇਹਦੀਆਂ ਅੱਖਾਂ ਪਈਆਂ ਦੱਸਦੀਆਂ, ਇਹ ਕੋਈ ਆਮ ਜਣਾ ਨਹੀਂ, ਇਹ ਵੱਡਾ ਹੀ ਬੰਦਾ ਹੈ। ਲੇਕਿਨ ਵੇਖ ਹਦੀਸ ਨਾਲ ਕਿੰਨਾ ਪਿਆਰ ਹੈ, ਸਾਰੇ ਉੱਠ ਕੇ ਖਲੋ ਕੇ ਦਾਤਾ ਪੀਆ ਹਦੀਸ ਪੜ੍ਹਦੇ ਰਹੇ, ਤੇ ਅਜੇ ਵੀ ਤੂੰ ਆਖੇ ਬੂਟੀ ਪੀਣ ਵਾਲੇ ਇਹਨਾਂ ਦੇ ਪੀਰ ਨੇ, ਭੰਗ ਪੀਣ ਵਾਲੇ ਪੀਰ ਨੇ, ਚਰਸ ਪੀਣ ਵਾਲੇ ਪੀਰ ਨੇ, ਫਿਰ ਤੈਨੂੰ ਅਸੀਂ ਖੱਲੇ ਮਾਰਾਂਗੇ। ਹਜ਼ਰਤ ਦਾਤਾ ਸਾਹਿਬ ਰਹਿਮਤੁੱਲਾ ਅਲੈਹ ਹਦੀਸ ਪੜ੍ਹਦੇ ਆਏ, ਫਿਰ ਹਦੀਸ ਪੜ੍ਹਾਉਂਦੇ ਆਏ, ਕੋਈ ਜਾਹਿਲ ਸਾਡਾ ਪੀਰ। ਅੱਛਾ, ਹੁਣ ਦਾਤਾ ਸਾਹਿਬ ਰਹਿਮਤੁੱਲਾ ਅਲੈਹ ਇਲਮੇ ਦੀਨ ਤੇ ਹਾਸਲ ਕਰ ਲਿਆ, ਇਲਮ ਪੜ੍ਹਨਾ ਹੀ ਕਮਾਲ ਨਹੀਂ, ਇਲਮ ਪੜ੍ਹਨ ਤੋਂ ਬਾਅਦ ਕੰਡ ਤੇ ਕੋਈ ਐਸਾ ਬੰਦਾ ਵੀ ਹੋਣਾ ਚਾਹੀਦਾ ਜਿਹੜਾ ਪੜ੍ਹੇ ਹੋਏ ਇਲਮ ਤੇ ਚਲਾ ਵੀ ਦੇਵੇ, ਪੜ੍ਹੇ ਇਲਮ ਤੇ ਐਸਾ ਸਾਈਂ ਕੋਈ ਕੰਡ ਤੇ ਹੋਣਾ ਚਾਹੀਦਾ। ਹੁਣ ਕਈ ਵਿਚਾਰੇ ਇਲਮ ਪੜ੍ਹ ਪੜ੍ਹ ਕੇ ਗੁੰਮਰਾਹ ਹੋ ਗਏ, ਕਈਆਂ ਨੂੰ ਇਲਮ ਦਾ ਹੈਜ਼ਾ ਹੋਇਆ। ਮੈਂ ਗੱਲ ਨਹੀਂ ਕਰਦਾ ਇਸ਼ਾਰਾ ਕਰਨਾ, ਭਾਵੇਂ ਇੰਗਲੈਂਡ ਬਹਿ ਰਹੇ ਤੇ ਭਾਵੇਂ ਪਾਕਿਸਤਾਨ ਬਹਿ ਰਹੇ, ਇਲਮ ਦੀ ਵੱਧ ਅਜ਼ਮੀ ਹੋ ਗਈ। ਉਹ ਇਹਦੋਂ ਵੱਧ ਇਲਮ ਦਾ ਹੈਜ਼ਾ ਕੀ ਹੋ ਸਕਦਾ ਜਿਹਦੀ ਸੁਨਤ ਰਸੂਲ ਇੱਥੇ ਹੋਵੇ, ਇਲਮ ਦਾ ਹੈਜ਼ਾ ਹੋ ਜਾਏ ਤੇ ਇੱਥੇ ਆ ਜਾਏ, ਹੋਰ ਹੈਜ਼ਾ ਹੋ ਜਾਏ ਤੇ ਇੱਥੇ ਆ ਜਾਏ, ਮਜ਼ੀਦ ਹੈਜ਼ਾ ਹੋ ਜਾਏ ਤੇ ਇੱਥੇ ਆ ਜਾਏ, ਤੇ ਹੈਜ਼ੇ ਦੇ ਨਾਲ ਕਮਰ ਤੋੜ ਬਹਾਰ ਵੀ ਹੋ ਜਾਏ ਇਲਮ ਦਾ ਤੇ ਨਾਲ ਹੀ ਲੱਗ ਜਾਏ। ਫਿਰ ਆ ਕੇ ਸ਼ੈਖੁਲ ਇਸਲਾਮ, ਸਾਨੂੰ ਪਤਾ ਝੂੜਿਆ ਜਿੰਨਾ ਕਿ ਤੂੰ ਸ਼ੈਖੁਲ ਇਸਲਾਮ, ਇਸਲਾਮ ਦਾ ਬੇੜਾ ਗਰਕ ਕਰਨ ਵਾਲਾ ਸ਼ੈਖ, ਸਮਝ ਆ ਰਹੀ ਕਿ ਨਹੀਂ ਆ ਰਹੀ? ਇਲਮ ਪੜ੍ਹ ਲੈਣਾ ਹੀ ਕਮਾਲ ਨਹੀਂ, ਇਲਮ ਦੇ ਨਾਲ ਨਾਲ ਕੋ ਸਿਰ ਤੇ ਐਸਾ ਸਾਈ ਵੀ ਹੋਵੇ ਜਿਹੜਾ ਪਟੜੀ ਤੋਂ ਲੈਣ ਨਾ ਦੇਵੇ, ਜਿਹੜਾ ਪਟੜੀ ਤੋਂ ਲੈਣ, ਬੜੇ ਬੜੇ ਲੈ ਗਏ, ਸਮਝ ਆਈ ਕਿ ਨਹੀਂ ਆਈ? ਬੜੇ ਬੜੇ ਲੈ ਗਏ, ਬੜਿਆਂ ਬੜਿਆਂ ਦਾ ਬੇੜਾ ਗਰਕ ਹੋ ਗਿਆ, ਗੱਦੀ ਨਸ਼ੀਨ ਸਨ ਹੁਣ ਗਧਾ ਨਸ਼ੀਨ ਬਣ ਗਏ, ਸਮਝ ਆ ਰਹੀ ਕਿ ਨਹੀਂ ਆ ਗਿਆ? ਥੋੜੀਆਂ ਗੱਲਾਂ ਵਿੱਚ ਛੁੱਟੀਆਂ ਹੁੰਦੀਆਂ ਨੇ, ਲੱਭ ਆਪ ਹੀ ਲਿਆ ਕਰੋ, ਮੈਂ ਬਸ ਇਸ਼ਾਰੇ ਤੁਹਾਨੂੰ ਦੇਈ ਜਾਂਦਾ। ਗੱਦੀ ਨਸ਼ੀਨ ਤੋਂ ਗਧਾ ਨਸ਼ੀਨ ਕੀ ਹੋਇਆ ਜੀ? ਬਸ ਇਲਮ ਹੀ ਲੈ ਲੱਥਾ, ਸਾਈਂ ਕੰਡ ਤੇ ਕੋਈ ਨਹੀਂ। ਹਜ਼ਰਤ ਦਾਤਾ ਸਾਹਿਬ ਨੇ ਇਲਮ ਪੜ੍ਹ ਲਿਆ, ਹੁਣ ਖਿਆਲ ਕੀ ਹੈ? ਕੋਈ ਐਸਾ ਸਾਈਂ ਵੀ ਲੱਭਾਂ ਜਿਹੜਾ ਕੰਡ ਦੀ ਰਾਖੀ ਕਰੇ ਤੇ ਪੜ੍ਹੇ ਹੋਏ ਇਲਮ ਤੇ ਚਲਾ ਵੀ ਦੇਵੇ। ਹਜ਼ਰਤ ਦਾਤਾ ਸਾਹਿਬ ਰਹਿਮਤੁੱਲਾ ਅਲੈਹ ਮੁਰਸ਼ਿਦ ਦੀ ਤਲਾਸ਼ ਕੀਤੀ ਨਾ, ਅਬੁਲ ਫਜ਼ਲ ਬਿਨ ਹਸਨ ਖੁਤਲੀ ਰਹਿਮਤੁੱਲਾ ਅਲੈਹ ਆਪ ਦੇ ਨਾਲ ਮੁਲਾਕਾਤ ਹੋ ਗਈ। ਹੁਣ ਆਪ ਨੇ ਇਹਨਾਂ ਦੇ ਹੱਥ ਤੇ ਕੀਤੀ ਬੈਤ, ਇਮਾਨਦਾਰੀ ਨਾਲ ਦੱਸੋ ਬਾਬਾ ਕਿੱਡਾ ਕੁ ਡਾਢਾ ਹੋਵੇਗਾ ਜਿਹਨੇ ਅਲੀ ਹਜਵੇਰੀ ਤਿਆਰ ਕੀਤਾ, ਉਹ ਬਾਬਾ ਆਪ ਕਿੱਡਾ ਕੁ ਡਾਢਾ ਹੋਵੇਗਾ? ਹਜ਼ਰਤ ਦਾਤਾ ਸਾਹਿਬ ਦਿਨੇ ਵੀ ਪੀਰਾਂ ਦੀ ਬਾਰਗਾਹ 'ਚ, ਰਾਤੀ ਵੀ ਪੀਰਾਂ ਦੀ ਬਾਰਗਾਹ 'ਚ ਆਪ ਆਪਣੇ ਪੀਰਾਂ ਦੀ ਖਿਦਮਤ ਤੇ ਕਰਦੇ, ਜੇ ਕੁਝ ਲੈਣਾ ਹੋਵੇ ਤੇ ਸਾਈਆਂ ਦੀ ਖਿਦਮਤ ਕਰਨੀ ਪੈਂਦੀ ਹੈ, ਤੇ ਹਜ਼ਰਤ ਦਾਤਾ ਸਾਹਿਬ ਪੀਰਾਂ ਦੀ ਖਿਦਮਤ ਕਰਦੇ ਨੇ ਜੇ ਤੂੰ ਚਾਹੇ, ਉਹ ਬਾਹਰ ਰੱਬ ਦੀ ਤੇ ਫਿਰ ਮਨ ਮੁਰਸ਼ਦ ਦੀਆਂ ਇਹ ਤਲੀਆਂ ਮੁਰਸ਼ਦ ਨਜ਼ਰ ਇਹ ਕਰਮ
ਦਿਲ ਵੈਸਨ ਦਿਲ ਦੀਆਂ ਕਲੀਆਂ ਹੂਏ ਨਾ ਕਲੀਆਂ ਦੀ ਇੱਕ ਲਾਲਾ ਹੋ ਸੀ ਇਹਦੇ ਗੁਣ ਨਾਜ਼ਕ ਬੁੱਲ ਫਲੀ ਜਿੰਨਾ ਸੰਗ ਕੀਤਾ ਦੋ ਬਲੀਆਂ ਦੇ ਦਾਦਾ ਵੀ ਆਪਣੇ ਪੀਰਾਂ ਦੀ ਮਾਰਗਾ ਦੇ ਅੰਦਰ ਆਏ ਆਪਣੇ ਪੀਰਾਂ ਦੀ ਖਿਦਮਤ ਮੈਂ ਕਰਦੇ ਨੇ ਹਜ਼ਰਤ ਦੇ ਦਾਦਾ ਪੀਆ ਨੂੰ ਪੀਰਾਂ ਦੇ ਨਾਲ ਕਿੰਨਾ ਪਿਆਰ ਏ ਪੀਰਾਂ ਨੂੰ ਆਪਣੇ ਮੁਰੀਦ ਦੇ ਨਾਲ ਕਿੰਨਾ ਪਿਆਰ ਏ ਹਜ਼ਰਤ ਦੇ ਦਾਦਾ ਸਾਹਿਬ ਫਰਮਾਉਂਦੇ ਨੇ ਦੁਨੀਆ ਵਾਲਿਓ ਜਦੋਂ ਮੇਰੇ ਪੀਰਾਂ ਦਾ ਵਿਸਾਲ ਹੋਇਆ ਮੇਰੇ ਪੀਰਾਂ ਦਾ ਸਰ ਮੇਰੀ ਗੋਦੀ ਦੇ ਅੰਦਰ ਏ ਮੇਰੇ ਪੀਰਾਂ ਦੀ ਰੂਹ ਪਰਵਾਦ ਕਰ ਗਈ ਹਜ਼ਰਤ ਦੇ ਦਾਦਾ ਸਾਹਿਬ ਦੇ ਪੀਰਾਂ ਨੇ ਹੁਕਮ ਦਿੱਤਾ ਅਲੀ ਹਜੇ ਮੇਰੀ ਜਾਨ ਲਾਹੌਰ ਚਲਾ ਜਾ ਤੇਰੀ ਡਿਊਟੀ ਮੈਂ ਲਾਹੌਰ ਦੇ ਅੰਦਰ ਲਾ ਦਿੱਤੀ ਏ ਇਹ ਕਿਹੜਾ ਦੌਰ ਏ ਜਦੋਂ ਦਾਦਾ ਪੀਆ ਲਾਹੌਰ ਤਸ਼ਰੀਫ ਲੈ ਕੇ ਸੁਲਤਾਨ ਮਹਿਮੂਦ ਗਜ਼ਨਵੀ ਦਾ ਦੌਰ ਏ ਕੁਦਰਤ ਦਾ ਇਰਾਦਾ ਬਣ ਗਿਆ ਸੁਲਤਾਨ ਤੂੰ ਕਿਨੇ ਫਤਿਹ ਕਰੀ ਜਾ ਅਲੀ ਹਜੇ ਮੇਰੀ ਲਾਹੌਰ ਜਾ ਕੇ ਦਿਲ ਫਤਿਹ ਕਰੀ ਕਿਲੇ ਫਤਿਹ ਕਰ ਅਲੀ ਹਜਵੇਰੀ ਤੂੰ ਜਾ ਕੇ ਦਿਲ ਫਤਿਹ ਕਰ ਤਵੱਜੋ ਹਜ਼ਰਤ ਦਾਤਾ ਸਾਹਿਬ ਲਾਹੌਰ ਆ ਗਏ ਬਾਅਦ ਨੇ ਲਿਖਿਆ 31 ਸਾਲ ਉਮਰ ਜਦੋਂ ਲਾਹੌਰ ਆਏ ਤੇ ਬਾਅਦ ਨੇ ਲਿਖਿਆ 34 ਸਾਲ ਅਸੀਂ ਦੋਵੇਂ ਗੱਲਾਂ ਮੰਨ ਲਈਆਂ ਜਾਂ 31 ਹੈ ਤੇ ਜਾਂ ਜਦੋਂ ਹਜ਼ਰਤ ਦਾਤਾ ਸਾਹਿਬ ਲਾਹੌਰ ਆ ਗਏ 465 ਹਿਜਰੀ ਦਾਤਾ ਸਾਹਿਬ ਦਾ ਵਿਸਾਲ ਹੈ 65 ਸਾਲ ਦੀ ਉਮਰ ਵਿੱਚ ਦਾਤਾ ਪੀਆ ਨੇ ਵਿਸਾਲ ਕੀਤਾ ਲਾਹੌਰ ਆ ਗਏ ਹੁਣ ਅੱਲਾਹ ਦਾ ਵਲੀ ਜਿੱਥੇ ਵੀ ਆਵੇ ਸਭ ਤੋਂ ਪਹਿਲੇ ਮਸਜਿਦ ਆਬਾਦ ਕਰਦਾ ਅੱਲਾਹ ਵਾਲਿਆਂ ਦਾ ਮਸਜਿਦ ਦੇ ਨਾਲ ਬੜਾ ਗਹਿਰਾ ਤਾਲੁਕ ਹੈ ਤੇ ਮਸਜਿਦ ਬਣਾਉਣਾ ਤੇ ਮਸਜਿਦ ਦੀ ਖਿਦਮਤ ਕਰਨਾ ਇਹ ਅੱਲਾਹ ਵਾਲਿਆਂ ਦਾ ਤਰੀਕਾ ਹੈ ਤੇ ਬਸ ਅੱਲਾਹ ਵਾਲਿਆਂ ਦਾ ਨਹੀਂ ਨਬੀ ਪਾਕ ਮਦੀਨਾ ਗਏ ਮੇਰੇ ਆਕਾ ਨੇ ਮਸਜਿਦ ਕੁਬਾ ਬਣਵਾਈ ਮੇਰੇ ਨਬੀ ਮਸਜਿਦ ਨਬਵੀ ਬਣਵਾਈ ਜ਼ਿਮਾਦਾਰ ਬੰਦਾ ਤੇ ਜ਼ਿਮਾਦਾਰੀ ਨਰਦ ਕਰ ਰਿਹਾ ਮਸਜਿਦ ਨਬਵੀ ਦਾ ਜਦੋਂ ਕੰਮ ਹੁੰਦਾ ਸੀ ਨਾ ਪਿਆ ਮੇਰੇ ਨਬੀ ਆਪਣੇ ਹੱਥਾਂ ਦੇ ਨਾਲ ਮਸਜਿਦ ਨਬਵੀ ਦੀ ਤਮੀਰ ਵਿੱਚ ਹਿੱਸਾ ਲੈਂਦੇ ਰਹੇ ਤੇ ਹੁਣ ਜਿਹੜਾ ਬੰਦਾ ਜਾਮਿਆ ਮਸਜਿਦ ਨਵਾਰੇ ਮਦੀਨਾ ਮਹਿਮੂਦ ਬੂਟੀ ਗੋਲ ਚੱਕਰ ਮਸਜਿਦ ਦੀ ਖਿਦਮਤ ਕਰੇ ਮਸਜਿਦ 'ਚ ਕੰਮ ਕਰਾਏ ਉਹ ਬੰਦਾ ਸਮਝੇ ਕਿ ਉਹ ਕੋਈ ਆਮ ਕੰਮ ਨਹੀਂ ਕਰਦਾ ਮਸਜਿਦ ਦੀ ਖਿਦਮਤ ਕਰਕੇ ਉਹਨੇ ਉਹ ਕੰਮ ਕੀਤਾ ਜਿਹੜਾ ਅੱਲਾਹ ਵਾਲੇ ਕਰਦੇ ਰਹੇ ਜਿਹੜਾ ਨਬੀ ਪਾਕ ਅਲੈਹਿ ਸਲਾਮ ਕਰਦੇ ਰਹੇ ਉਹ ਭਾਈ ਮੈਂ ਸਾਦਾ ਜੀ ਗੱਲ ਕਰਕੇ ਗੱਲ ਮੁਕਾਨ ਦੇ ਨੇੜੇ ਆ ਗਿਆ ਅਸੀਂ ਏਡੇ ਸਿਆਣੇ ਆ ਰਾਤੀ ਜਾ ਕੇ ਬਿਸਤਰ ਤੇ ਲੇਟੀਏ ਨਾ ਸੁੱਤਿਆਂ ਸੁੱਤਿਆਂ ਆਪਣੇ ਮਕਾਨ ਦੀਆਂ ਇੱਟਾਂ ਵੀ ਗਿਣਨੀ ਨੇ ਤੇ ਬਾਲੇ ਵੀ ਗਿਣਨੇ ਨੇ ਅਸੀਂ ਸਾਰੇ ਮਕਾਨ ਨੂੰ ਝਾਤੀ ਮਾਰਨੇ ਆ ਤੇ ਸਾਨੂੰ ਕੋਈ ਕਮੀ ਨਜ਼ਰ ਆਵੇ ਨਾ
ਚਲੋ ਹੋਰ ਕੋਈ ਸ਼ੈ ਨਜ਼ਰ ਨਾ ਆਵੇ, ਸਾਨੂੰ ਪਤਾ ਲੱਗੇ ਨਾ ਸਾਹਮਣੇ ਕੋਲ ਲੱਗਾ ਹੋਣਾ ਚਾਹੀਦਾ ਕੋਲ ਦਸਤਾ, ਉਹ ਇੱਥੇ ਨਹੀਂ ਹੈ। ਸਵੇਰੇ ਅਸੀਂ ਪਹਿਲੋ ਕੋਲ ਦਸਤਾ ਲਿਆਉਂਦੇ, ਸਾਡੇ ਮਕਾਨ ਦੀ ਡੈਕੋਰੇਸ਼ਨ ਖਰਾਬ ਹੁੰਦੀ ਹੈ ਭਾਈ, ਇੱਥੇ ਲਾ ਦਈਏ। ਅਸੀਂ ਐਡੇ ਸਿਆਣੇ ਆਪਣੇ ਮਕਾਨ ਦਾ ਤੇ ਖਿਆਲ ਕੀਤਾ ਭਾਈ ਜਾਨ, ਜਦੋਂ ਆਓ ਨਾ ਮਸੀਤੇ ਪੰਜ ਵੇਲੇ ਨਮਾਜ਼ ਪੜ੍ਹਨ ਆਓ ਤੇ ਚਾਰ ਚਫੇਰੇ ਝਾਤੀ ਮਾਰਿਆ ਕਰੋ, ਕੋਈ ਸ਼ੈ ਦੀ ਕਮੀ ਤੇ ਨਹੀਂ, ਕਿਸੇ ਸ਼ੈ ਦੀ ਲੋੜ ਤੇ ਨਹੀਂ, ਜ਼ਰੂਰਤ ਤੇ ਨਹੀਂ। ਤੇ ਜੇ ਅੱਲਾ ਤੈਨੂੰ ਮਾਲ ਦਿੱਤਾ ਨਾ, ਜੇ ਫਜਰ ਵੇਲੇ ਤੈਨੂੰ ਕੋਈ ਸ਼ੈ ਦੀ ਜ਼ਰੂਰਤ ਨਜ਼ਰ ਆਈ ਏ, ਤੈਨੂੰ ਪਤਾ ਲੱਗਿਆ ਬੋਰਡ ਪੁਰਾਣਾ ਨਵਾਂ ਲੱਗਣ ਵਾਲਾ, ਚਾਹੀਦਾ ਤੇਨ ਦੇਣਾ ਅੱਲਾ ਵਾਲਿਆਂ ਦੇ ਤਰੀਕੇ ਤੇ ਨਬੀ ਪਾਕ ਦੇ ਤਰੀਕੇ ਤੇ ਅਮਲ ਕਰਦੇ ਹੋਇਆ ਜ਼ੁਹਰ ਦੀ ਨਮਾਜ਼ ਵਾਲੇ ਤੂੰ ਬੋਰਡ ਨਾਲ ਲੈ ਕੇ ਕਿ ਮਸਜਿਦ ਦਾ ਕੰਮ ਹੋ ਜਾਏ। ਹਜ਼ਰਤ ਦਾਤਾ ਸਾਹਿਬ ਲਾਹੌਰ ਆਏ ਤੇ ਮਸਜਿਦ ਬਣਾਉਣਾ ਸ਼ੁਰੂ ਕਰ ਦਿੱਤੀ, ਮਸਜਿਦ ਬਣਦੀ ਹੈ ਪਈ। ਤੇ ਕੁਝ ਬੰਦੇ ਇਤਰਾਜ਼ ਕੀਤਾ, ਬਾਬੇ ਦੀ ਮਸਜਿਦ ਦਾ ਮਿਹਰਾਬ ਸਿੱਧਾ ਨਹੀਂ। ਹਜ਼ਰਤ ਦਾਤਾ ਪਿਆ ਸੁਣਦੇ ਰਹੇ, ਮਸਜਿਦ ਬਣਦੀ ਰਹੀ। ਹੁਣ ਤਵੱਜੋ ਰੱਖਿਆ ਜੇ, ਕੌਣ ਹੈ ਦੀਵਾਨੀ ਦੇ ਗੁਲਾਮੋ, ਜਦੋਂ ਮਸਜਿਦ ਤਿਆਰ ਹੋਈ ਜਿਹੜੇ ਬਾਬਾ ਜੀ ਦੀ ਮਸਜਿਦ ਦੇ ਇਤਰਾਦ ਕਰਨ ਵਾਲੇ ਨੇ। ਜਦੋਂ ਅਜ਼ਾਨ ਪੜੀ ਗਈ, ਨਮਾਜ਼ ਦਾ ਵੇਲਾ ਕਰੀਬ ਆਇਆ, ਇਕਾਮਤ ਪੜੀ ਗਈ, ਹਜ਼ਰਤ ਦਾਤਾ ਅਲੀ ਹਜਵੇਰੀ ਮੁਸੱਲੇ ਤੇ ਆ ਗਏ। ਮੁਸੱਲੇ ਤੇ ਆ ਕੇ ਦਾਤਾ ਪਿਆ ਫਰਮਾਇਆ ਅੱਲਾਹੁ ਅਕਬਰ। ਹਜ਼ਰਤ ਦਾਤਾ ਸਾਹਿਬ ਮੁਸੱਲੇ ਤੇ ਨਮਾਜ਼ ਪੜਾ ਰਹੇ, ਜਦੋਂ ਦਾਤਾ ਪਿਆ ਨੇ ਨਮਾਜ਼ ਪੜਾ ਕੇ ਸਲਾਮ ਫੇਰਿਆ, ਜਿਹੜੇ ਕਹਿੰਦੇ ਸਨ ਬਾਬੇ ਦੀ ਮਸਜਿਦ ਦਾ ਮਿਹਰਾਬ ਸਿੱਧਾ ਨਹੀਂ, ਉਹਨਾਂ ਦਾਤਾ ਸਾਹਿਬ ਦੇ ਕਦਮਾਂ ਤੇ ਹੱਥ ਰੱਖ ਕੇ ਅਰਦ ਕੀਤੀ, ਬਾਬਾ ਮਾਫੀ ਦੇ, ਅਸੀਂ ਮੰਨਦੇ ਆਏ ਤੇਰੀ ਮਸਜਿਦ ਦਾ ਮਿਹਰਾਬ ਸਿੱਧਾ ਹੈ। ਹਜ਼ਰਤ ਦਾਤਾ ਸਾਹਿਬ ਨੇ ਫਰਮਾਇਆ ਕਿਵੇਂ ਮੰਨਿਆ ਜੇ? ਕਹਿਣ ਲੱਗੇ ਬਾਬਾ ਅਸੀਂ ਆਪਣੀਆਂ ਮਸੀਤਾਂ ਵਿੱਚ ਨਮਾਜ਼ ਪੜ੍ਹਦੇ ਹਾਂ, ਕਾਬੇ ਵੱਲ ਮੂੰਹ ਕਰਕੇ ਪੜ੍ਹਦੇ ਹਾਂ, ਅੱਜ ਤੇਰੀ ਮਸੀਤੇ ਨਮਾਜ਼ ਪੜ੍ਹੀਏ, ਕਾਬਾ ਵੇਖ ਵੇਖ ਕੇ ਪੜ੍ਹੀ, ਅੱਜ ਤੇਰੀ ਮਸੀਤੇ ਨਮਾਜ਼ ਪੜ੍ਹੀਏ ਤੇ ਕਾਬਾ। ਲਾ ਹੌਲਾ ਵਲਾ ਕੁਵਤਾ ਇਲਾ ਬਿੱਲਾ। ਮੌਲਵੀ ਸਾਹਿਬ ਸ਼ਿਰਕ ਹੋ ਗਿਆ। ਮੈਂ ਕਿਹਾ ਕਾਹਦਾ? ਆਖੇ ਲਾਹੌਰੋਂ ਕਾਬਾ ਦਾਤਾ ਸਾਹਿਬ ਨੇ ਵਿਖਾ ਛੱਡਿਆ, ਤੇ ਉਹਨੇ ਤੁਹਾਨੂੰ ਮਸੀਤ ਤੋਂ ਬਾਹਰ ਨਿਕਲਦੇ ਚਾਰ ਬੰਦਿਆਂ ਘੇਰ ਕੇ ਪੁੱਛੇ ਨਾ ਤੁਹਾਡੇ ਮੌਲਵੀ ਗੱਲ ਕੀਤੀ ਏ, ਤੇ ਤੁਸੀਂ ਆਖਣਾ ਵਾਕਈ ਛੱਡੀ ਤੇ ਲੰਮੀ ਸੀ। ਸਮਝ ਆ ਰਹੀ ਕਿ ਨਹੀਂ ਆ ਰਹੀ? ਇੰਨੇ ਕਿ ਤੇ ਅਸੀਂ ਪੱਕੇ ਹਾਂ, ਹੈ ਕਿ ਨਹੀਂ? ਇੱਧਰ ਤੂੰ ਸੁਭਾਣ ਲਾ ਕੇ ਬਾਹਰ ਜਾ ਕੇ ਤੁਸੀਂ ਮੁੱਕਰ ਜਾਣਾ, ਪਰ ਭਾਈ ਜਾਨ ਦੂਰੋਂ ਵੀ ਨਜ਼ਰ ਆ ਜਾਂਦਾ, ਦੂਰੋਂ ਵੀ ਨਜ਼ਰ। ਪਹਿਲੋਂ ਮੈਂ ਪੁੱਛਾਂ ਹਜ਼ਰਤ ਮੀਆਂ ਮੁਹੰਮਦ ਬਖਸ਼ ਕੋਲੋਂ ਤੇ ਫਿਰ ਕੁਰਾਨ ਕੋਲੋਂ? ਨਹੀਂ ਨਹੀਂ, ਇੰਜ ਨਹੀਂ ਗੱਲ ਬਣਨੀ, ਉੱਚਾ ਗਾਣਾ ਪੈਣਾ ਸੁਭਾਣ ਲਾ। ਖੜੀ ਦਾ ਤਾਰਦਾਰ ਪਰਮਾਨਦਾ, ਜੇ ਰੱਬ ਦਿਲ ਦੀਆਂ ਅੱਖੀਆਂ ਦੇਵੇ ਇਹਤੇ ਚਾਨਣ ਹੋਂਦੇ ਨੂਰੋਂ, ਤੇ ਬਲੀਆਂ ਨੂੰ ਹਰ ਸ਼ੈ ਨਜ਼ਰੀ ਆਵੇ, ਕਿਆ ਨੇੜੇ ਕਿਆ ਦੂਰੋਂ।
ਪਰ ਇਹਦੇ ਨਾਲ ਗੱਲ ਨਹੀਂ ਬਣਨੀ, ਕੋਈ ਪੱਕੀ ਦਲੀਲ ਵੀ ਹੋਣੀ ਚਾਹੀਦੀ ਹੈ। ਆਖੇ ਜੀ ਲਾਹੌਰੋਂ ਕਾਬਾ ਇਹ ਗੱਲ ਕਿਵੇਂ ਮੰਨਣ ਚ ਆ ਸਕਦੀ ਹੈ? ਮੈਂ ਕਿਹਾ ਆ ਸਕਦੀ ਹੈ ਜੇ ਦਲੀਲ ਦਈਏ ਤੇ ਮੰਨ ਜਾਏਗਾ। ਮਿਰਜ਼ਾ ਜੇਲਵੀ ਦੇ ਪੁੱਤਰਾਂ ਨਹੀਂ ਮੰਨਣਾ, ਕਿਉਂਕਿ ਉਹਨੇ ਦੱਸਿਆ ਕਿ ਮਾਂ ਨੂੰ ਨਹੀਂ ਮੰਨਿਆ। ਆ ਕਈ ਬੰਦੇ ਫੋਨ ਕਰਦੇ ਨੇ, ਲਾਮਾ ਸਾਹਿਬ ਜੇਲਮੀ ਸਾਹਿਬ ਨੇ ਆਹ ਗੱਲ ਕੀਤੀ, ਇਹਦਾ ਜਵਾਬ ਕੀ ਹੈ? ਮੈਂ ਕਿਹਾ ਤੁਹਾਨੂੰ ਕਿਹਾ ਕਿੰਨੇ ਨੂੰ ਸੁਣੋ, ਅਸੀਂ ਤੇ 90 ਰੀ ਆਖਿਆ ਨੂੰ ਸੁਣਨਾ ਆਰਾਮ ਹੈ। ਉਹ ਭਾਈ ਗੱਲ ਤੇ ਉਹਦੀ ਤੇ ਅਮਲ ਕਰੀ ਦੇਣਾ ਜਿਹੜਾ ਹਲਾਲ ਦਾ ਹੋਵੇ, ਤੇ ਉਹ ਆਪ ਆ ਮੰਨਦਾ ਮੈਂ ਹਲਾਲ ਦਾ ਨਹੀਂ। ਮੈਂ ਕੋਲੋਂ ਗੱਲ ਨਹੀਂ ਕੀਤੀ, ਸਾਰਿਆਂ ਦੇ ਮੋਬਾਈਲ ਹੈ ਨੇ, ਕੱਢ ਕੇ ਵੇਖੋ ਨੇ, ਆਖਿਆ ਅੰਮੀ ਤੇ ਸ਼ਾਇਦ ਹੀ ਕੋਈ ਨਹੀਂ। ਜਿਹੜਾ ਜੰਮਣ ਵਾਲੀ ਨੂੰ ਨਹੀਂ ਮੰਨਦਾ ਉਹਦੀ ਤੁਸੀਂ ਮੰਨ ਕੇ ਗੁਮਰਾਹ ਹੁੰਦੇ ਹੋ ਪਏ, ਤੇ ਫਿਰ ਸਾਨੂੰ ਕੀ ਪੁੱਛਦੇ ਹੋ? ਜਾਓ ਢੱਟੇ ਖੂਹ ਨੂੰ, ਅਸੀਂ ਤੇ ਆਗਿਆ ਸੁਣੋ ਹੀ ਨਾ। ਪਰ ਮੇਰੀ ਗੱਲ ਉਹ ਮੰਨੇਗਾ ਜਿਹੜਾ ਸੈਯਦ ਅਹਿਮਦ ਰਜ਼ਾ ਦਾ ਗੁਲਾਮ ਹੋਵੇਗਾ। ਹੁਣ ਤਵੱਜੋ, ਦੂਰੋਂ ਨਜ਼ਰ ਆ ਜਾਂਦਾ ਬੱਸੀ ਮੋੜ, ਇੱਥੋਂ ਕਿੰਨਾ ਮੀਲ ਹੋ ਜਾਏਗਾ ਦਰੋਗੇ ਵਾਲਾ? 2 ਮੀਲ, 3 ਮੀਲ ਸਫ਼ਰ ਮੰਨਣਾ ਬਾੜਾ ਸਰਤਾਜ ਜਾ ਕੇ ਇੱਥੋਂ ਮਸਜਿਦ ਕੋਲੋਂ ਕਾਇਦੇ ਆਜ਼ਮ ਇੰਟਰਚੇਂਜ। ਚਲੋ ਉੱਥੋਂ ਦਰੋਗੇ ਵਾਲੇ ਆ ਜਾਓ, ਦਰੋਗੇ ਵਾਲਾ ਛੱਡੋ ਬੱਸੀ ਮੋੜ ਆ ਜਾਓ, ਬੱਸੀ ਮੋੜ ਛੱਡੋ ਗੋਲ ਚੱਕਰ ਆ ਜਾਓ, ਉਹ ਗੋਲ ਚੱਕਰ ਵੀ ਛੱਡੋ, ਆ ਮਸਜਿਦ ਦੇ ਬਾਹਰ ਦੁਕਾਨ ਹੈ ਚਾਹ ਵਾਲੀ, ਕੋਈ ਬੰਦਾ ਉੱਥੇ ਜਾ ਕੇ ਗੱਲ ਕਰੇ ਤੇ ਤੁਹਾਡੇ ਵਿੱਚੋਂ ਕੋਈ ਬੰਦਾ ਮੈਨੂੰ ਦੱਸ ਸਕਦਾ ਉਹਨੇ ਉੱਥੇ ਕੀ ਗੱਲ ਕੀਤੀ? ਬੋਲੋ ਤੁਸੀਂ, ਨਹੀਂ ਨਾ ਦੱਸ। ਚਲੋ ਇੱਥੇ ਦੂਰੋਂ ਦੂਰੋਂ ਦੁਨੀਆ ਜਮ੍ਹਾਂ ਪੜ੍ਹਨ ਆਉਂਦੀ ਹੈ ਸਾਡੀ ਮਸੀਤੇ, ਕੋਈ ਗੁਜਰਾਂ ਦੇ ਆਉਂਦਾ, ਕੁਛ ਹੁਕਰੇ ਆਉਂਦਾ, ਕੋਈ ਮਰੀਦ ਕੇ ਆਉਂਦਾ, ਕੋਈ ਕੋਟ ਰਾਧਾ ਕਿਸ਼ਨ ਤੋਂ, ਬੜੀ ਬੜੀ ਦੂਰੋਂ ਦੁਨੀਆ ਆਉਂਦੀ ਹੈ। ਕੋਈ ਬੰਦਾ ਕੋਟ ਰਾਧਾ ਕਿਸ਼ਨ ਤੋਂ ਚੱਲ ਪਵੇ ਜੀ ਮੈਂ ਆਤਮ ਸਾਹ ਦੀ ਮਸੀਤੇ ਜਮ੍ਹਾਂ ਪੜ੍ਹਨਾ, ਉਹ ਮਸੀਤ ਦੇ ਬਾਹਰ ਆ ਜਾਏ ਅੰਦਰ ਨਾ ਵੜੇ, ਤੁਹਾਡੇ ਜੋ ਕੋਈ ਦੱਸ ਸਕਦਾ ਕਿੱਥੇ ਪਹੁੰਚੇ? ਬੋਲੋ ਤੁਸੀਂ। ਹਾਲਾਂਕਿ ਸਾਨੂੰ ਅੱਲਾਹ ਕਿੰਨੀਆਂ ਅੱਖਾਂ ਦਿੱਤੀਆਂ, 2, ਫਿਕਰ ਵੀ ਦਿੱਤੀ, ਅੱਖਾਂ ਵੀ ਦਿੱਤੀਆਂ, ਸੋਚ ਵੀ ਦਿੱਤੀ ਹੈ, ਪਰ ਅਸੀਂ ਦੱਸ ਸਕਦੇ? ਲਸ਼ਕਰ ਸੀ ਹਜ਼ਰਤ ਸੁਲੇਮਾਨ ਅਲੈਹਿ ਸਲਾਮ ਦਾ, ਤੇ 3 ਮੀਲ ਦੂਰ ਸੀ, ਤੇ ਕੀੜੀਆਂ ਦਾ ਇੱਕ ਲਸ਼ਕਰ ਪਿਆ ਜਾਂਦਾ ਸੀ, ਤੇ ਵਿੱਚੋਂ ਇੱਕ ਕੀੜੀ ਬੋਲੀ ਖੁੱਡਾਂ 'ਚ ਵੜ ਜਾਓ, ਪਿੱਛੇ ਨਬੀ ਦਾ ਲਸ਼ਕਰ ਪਿਆ ਆਉਂਦਾ। ਲਸ਼ਕਰ ਕਿੱਥੇ? 3 ਮੀਲ, ਸਾਡੀਆਂ 2 ਅੱਖਾਂ, ਕੀੜੀ ਏਡੀ, ਇੱਕ ਕਿਲੋ ਕੀੜੀਆਂ ਹੋਣ ਨਾ ਤੇ ਸਾਡੀ 1 ਅੱਖ ਦੇ ਵਜ਼ਨ ਜਿੰਨੀਆਂ ਹੋਣੀਆਂ, ਤੇ ਉਹ ਕੀੜੀ ਪਈ ਦੱਸਦੀ ਹੈ ਕੁੱਡਾਂ 'ਚ, ਤੇ ਲਸ਼ਕਰ ਕਿੱਥੇ? 3 ਮੀਲ ਤੇ, ਸਾਰੇ ਬੋਲੋ ਕਿੰਨੇ? 3 ਮੀਲ ਤੇ, ਕੀੜੀ ਕੀ ਆਉਂਦੀ ਹੈ ਖੁੱਡਾਂ 'ਚ? ਵੜ ਜਾਓ। ਕੌਣ ਹੈ ਦੀਵਾਲੀ ਦੇ ਗੁਲਾਮੋ? ਅੱਲਾ ਦੇ ਨਬੀ ਦਾ ਲਸ਼ਕਰ ਆ ਰਹੇ, ਤਿੰਨਾ ਮੀਲਾ ਤੋਂ ਆ ਰਿਹਾ, ਕੀੜੀ ਕਹਿ ਲੱਗੀ ਖੁੱਡਾਂ 'ਚ ਵੜ ਜਾਓ, ਨਬੀ ਦਾ ਲਸ਼ਕਰ ਆ ਰਿਹਾ। ਮੈਂ ਕਿਹਾ ਮੌਲਵੀ 3 ਮੀਲਾਂ ਤੋਂ ਕੀੜੀ ਵੇਖ ਸਕਦੀ ਹੈ? ਅੱਗੋਂ ਮੌਲਵੀ ਆਉਂਦਾ, ਜੇ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ, ਜੇ ਅੱਲਾ ਵਿਖਾਵੇ ਤੇ ਵੇਖ ਸਕਦੀ ਹੈ, ਅੱਲਾ ਵਿਖਾਵੇ ਤੇ ਵੇਖ ਸਕਦੀ ਹੈ। ਮੈਂ ਜਦੋਂ ਕੀੜੀ ਦੀ ਗੱਲ ਆਵੇ ਉਦੋਂ ਤੇ ਆਉਂਦਾ, ਅੱਲਾ ਵਿਖਾਵੇ ਤੇ ਵੇਖ ਸਕਦੀ ਹੈ। ਸੁਲੇਮਾਨ ਨਬੀ ਦੀ ਉਮਤ ਦੀ ਕੀੜੀ 3 ਮੀਲਾਂ ਤੋਂ ਲਸ਼ਕਰ ਵੇਖ ਸਕਦੀ ਹੈ, ਨਬੀ ਦੀ ਉਮਤ ਦਾ ਅਲੀ ਹਜਵੇਰੀ ਕਾਬਾ ਵੇਖ ਵੀ ਸਕਦਾ ਹੈ, ਵਖਾ ਵੀ ਸਕਦਾ। ਬੱਲੇ ਹੋ ਮੌਲਵੀਓ, ਮੰਨੋ ਤੇ ਕੀੜੀਆਂ ਮੰਨ ਜਾਓ, ਨਾ ਮੰਨੋ ਤੇ ਨਬੀਆਂ ਨੂੰ ਨਾ ਮੰਨੋ, ਨਾ ਮੰਨੋ ਤੇ ਵਲੀਆਂ ਨੂੰ ਨਾ ਮੰਨੋ, ਤਾਂ ਹੀ ਉਹ ਤੇ ਬੇੜਾ ਗਰਕ ਹੋ ਗਿਆ। ਕੀੜੀਆਂ ਮੰਨੀ ਜਾਂਦੇ
ولی نہیں مانتے نبیاں نو نہیں مانتے میں کہا بھائی جان وڈے پرا نے نا ساڈے ہر شے وڈی ہے سوتھن چھوٹی ہے سمجھ آ رہی کہ نہیں آ رہی تے اسی کہنے بھائی جان مان جاؤ جے منن تے آؤ تے کیڑیاں منی جاؤ نہ منو تے نبیاں نو نہ منو نہ منو تے ولیاں نو نہ منو انج گل نہیں بننی جے سلیمان نبی دی امت دی کیڑی تنا میلاں تو ویکھ سکدی ہے محمد دی امت دا علی حجویری کعبہ ویکھ نہیں سکدا تے کعبہ میرا دل کردا میں حضرت سخی سلطان باہو دے بوے جاواں بھائی اے ج نہیں اونچا جا بولو سبحان اللہ اسے واسطے عارف دا سلطان کہندا تین دریا اے سمند نبیاں دا طریقہ ہے اللہ ہو جی چکر اللہ والے پیسے دین بھائی جان ہوں تسی سنیا مسجد بنانا اللہ والے دا طریقہ ہے حضرت داتا صاحب مسجد بنائی نبی پاک علیہ السلام بنائی حضرت خواجہ معین الدین چشتی بنائی تے اسی تسی بھی حصہ نہ لئیے نہیں تساں جلدی کیتی انہوں نے کتھوں دینا چلو حاجی صاحب کو لے لو موج لو آؤ پچھوں زور صاحب کو بھی لیا آؤ پیچھے ہے نا بندے یار دین دین بھائی تھی کیوں کر دے آؤ زور صاحب کو پڑھو 500 کا نوٹ نظر نہیں آتا تم مٹھے پی گئے بھائی موج لگ گئی دسو ہے لو ہو چاہیے اگے نو آ اور کوئی ہے نہیں سنگی
ਨਦੀਮ ਭਾਅ ਪੈਸੇ ਦਿੱਤੇ ਜੀ 500 ਦਿੱਤੇ ਜੀ, ਵਾਹ ਜੀ ਖੈਰ ਹੋ ਗਿਆ, ਆਹ ਕਸੂਰੋਂ ਉਹਨਾਂ ਤੇਰਾ 500 ਬਣਦਾ। ਵੇਖੋ ਕਿਰਾਇਆ ਲਾ ਕੇ ਕਸੂਰੋਂ ਆਇਆ ਤੇ ਉਹਨੇ ਫਿਰ ਵੀ 500 ਦਿੱਤਾ। ਮਹੱਲੇ ਰਹਿਮਤਪੁਰੇ ਨਾਲ ਦੀ ਗਲੀ 'ਚ ਆਉਂਦੇ ਨੇ ਤੇ ਚੁਣ ਕੇ 10 ਰੁਪਏ ਦਾ ਨੋਟ ਕੱਢਦੇ। ਸਮਝ ਆ ਰਹੀ ਕਿ ਨਹੀਂ ਆ ਰਹੀ? ਇੰਜ ਨਾ ਕਰਿਆ ਕਰੋ ਜੀ, ਮੁਹੱਬਤ ਕਰਿਆ ਕਰੋ, ਮਿਹਰਬਾਨੀ ਫਰਮਾਇਆ ਕਰੋ, ਅੱਲਾ ਦੇ ਘਰ ਦੇ ਨਾਲ ਤਾਵਨ ਕਰਿਆ ਕਰੋ, ਜਿੰਨਾ ਹੋ ਸਕੇ ਉਹਨਾਂ ਕਰਿਆ ਕਰੋ, ਦਿਲ ਖੋਲ ਕੇ ਪੈਸੇ ਦਿਓ। ਮੈਂ ਗਰੰਟੀ ਦੇਣਾ, ਇੱਕ ਦੇ ਬਦਲੇ ਅੱਲਾ 10 ਅਤਾ ਕਰਦਾ। ਇੱਥੇ ਦਿੱਤਿਆ ਘਾਟਾ ਨਹੀਂ ਪੈਂਦਾ। ਅੱਲਾ ਕਰੀਮ ਸਾਨੂੰ ਮਜ਼ੀਦ ਅੱਲਾ ਦੇ ਘਰ ਦੀ ਮੁਹੱਬਤ ਅਤਾ ਫਰਮਾ, ਮਜ਼ੀਦ ਤਾਵਨ ਕਰਾਂ। ਹਾਂਜੀ ਕਿਹੜਾ ਸ਼ੇਰ? ਓਹੋ ਹੋ, ਤਵੱਜੋ ਹੈ ਬਈ, ਸਾਰੇ ਬੋਲੋ ਉੱਚਾ ਜਿਹਾ ਸੁਭਾਨ ਅੱਲਾ। ਆਏਗਾ ਪਸੀਨਾ ਤੇ ਹੋਵੇਗਾ ਮਦੀਨਾ ਮਦੀਨਾ, ਕੁਝ ਨਹੀਂ ਹੋਵੇ, ਸਾਰੇ ਮੁਹੱਬਤ ਨਾਲ ਤੁਸੀਂ ਸ਼ੌਕ ਨਾਲ ਬਾਣਾ। ਮੈਨੂੰ ਸਾਰੀ ਰਾਤ ਦਾ ਜਗਰਾਤਾ, ਰਾਤ ਮੈਂ ਕਾਮੋ ਕੀ ਤਕਰੀਰ ਕਰਕੇ ਟਾਈਮ ਨਾਲ ਵਿਹਲਾ ਤੇ ਹੋ ਗਿਆ, ਏਅਰਪੋਰਟ ਤੇ ਚਲਾ ਗਿਆ। ਪੀਰ ਸੱਯਦ ਸ਼ਾਹਿਦ ਹੁਸੈਨ ਗਰਦੇਰੀ ਸ਼ਾਹ ਸਾਹਿਬ ਤਸ਼ਰੀਫ ਲੈਣ ਉਮਰਾ ਸ਼ਰੀਫ ਤੋਂ ਵਾਪਸ, ਤੇ ਅਸੀਂ ਉਹਨਾਂ ਦੇ ਇਸਤਕਬਾਲਾ ਤੇ ਰਹੇ ਹਾਂ। ਮੈਂ ਫਜਰ ਵਾਲੇ ਘਰ ਪਹੁੰਚਿਆ, ਨਿਮਾਜ਼ ਫਜਰ ਦੀ ਪੜ੍ਹ ਕੇ ਫਿਰ ਮੈਂ ਲੇਟ ਗਿਆ, ਤੇ ਫਿਰ ਵੀ ਉੱਠ ਕੇ ਆ ਗਿਆ ਜਲਦੀ ਜਲਦੀ। ਤੇ ਅੱਗੋ ਚੱਲ ਸੋ ਚੱਲ, ਮੈਨੂੰ ਪਤਾ ਮੈਂ ਰਾਤੀ ਵੀ ਤਕਰੀਰ ਕਰਨੀ ਹੈ, ਕੱਲ੍ਹ ਵੀ ਕਰਨੀ ਹੈ, ਪਰਸੋਂ ਵੀ ਕਰਨੀ ਹੈ, ਪਰ ਮੇਰਾ ਸ਼ੌਕ ਵੇਖੋ, ਆਪਣਾ ਸ਼ੌਕ ਵੇਖੋ। ਹੁਣ ਸੰਗੀ ਜਾਂਦਾ ਸ਼ੇਰ ਸੁਣਾ ਦਿਓ, ਅਤੇ ਜੇ ਇਜਾਜ਼ਤ ਹੋਵੇ ਤੇ ਇਹਨੇ ਦੀ ਇਜਾਜ਼ਤ ਨਹੀਂ ਉੱਚੀ ਸੁਭਾਨ ਅੱਲਾ ਬਾਰਗਾਹ ਹਜ਼ਰਤ ਦਾਤਾ ਅਲੀ ਅਜਮੇਰੀ ਦੀ, ਬਹਿਣ ਵਾਲਾ ਹਜ਼ਰਤ ਖਾਜਾ ਮੋਇਨੁਦੀਨ ਚਿਸ਼ਤੀ ਅਜਮੇਰੀ ਏ। ਜਦੋਂ ਮੇਰੇ ਦਾਤਾ ਸਾਹਿਬ ਨੇ ਕਰਮ ਦੀ ਨਜ਼ਰ ਮਾਰੀ ਤੇ ਹਜ਼ਰਤ ਖਾਜਾ ਮੋਇਨੁਦੀਨ ਚਿਸ਼ਤੀ ਨੂੰ ਫੈਜ਼ ਅਤਾ ਕੀਤਾ, ਤੇ ਹਜ਼ਰਤ ਖਾਜਾ ਮੋਇਨੁਦੀਨ ਚਿਸ਼ਤੀ ਜਾ ਰਹੇ ਤੇ ਮੇਰੇ ਗੰਜ ਬਖਸ਼ੇ ਫੈਜ਼ ਆਲਮ ਮਜ਼ਹਰੇ ਨੂਰੇ ਖੁਦਾ, ਗੰਜ ਬਖਸ਼ੇ ਫੈਜ਼ ਆਲਮ ਮਜ਼ਹਰੇ ਨੂਰੇ ਖੁਦਾ, ਨਾ ਕਿ ਸਾਰਾ ਪੀਰੇ ਕਾਮਿਲ ਕਾਮਿਲਾਰਾ ਅਗਰ ਇਹਦਾ ਪੰਜਾਬੀ ਚ ਤਰਜਮਾ ਕਰਾਂ, ਹਜ਼ਰਤ ਖਾਜਾ ਮੋਇਨੁਦੀਨ ਕਹਿ ਰਹੇ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ, ਜਿਨੇ ਜਿਨੇ ਦਾਤਾ ਸਾਹਿਬ ਦੇ ਉਰਸ ਤੇ ਖਾਲਸ ਦੁੱਧ ਪੀਣਾ ਮੇਰੇ ਨਾਲ ਬੜੇ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ ਮਾਰਦਾ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ ਮਾਰਦਾ, ਜਿਹੜਾ ਆ ਜਾਵੇ ਉਹਦੀ ਚੌਖਟ ਤੇ ਜੀ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ ਮਾਰਦਾ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ ਮਾਰਦਾ, ਬੇਸ਼ੱਕ ਮੇਰੇ ਅਮਲ ਨੇ ਥੋੜੇ ਵੇਖ ਲੈ ਨਿਸਬਤ ਮੇਰੀ, ਬੇਸ਼ੱਕ ਮੇਰੇ ਅਮਲ ਨੇ ਥੋੜੇ ਵੇਖ ਲੈ ਨਿਸਬਤ ਮੇਰੀ, ਮੰਗਦਿਆਂ ਨੂੰ ਸੁਲਤਾਨ ਬਣਾਵੇ ਮੰਗਦਿਆਂ ਨੂੰ ਸੁਲਤਾਨ ਬਣਾਵੇ ਦਾਤਾ ਅਲੀ ਹਜਵੇਰੀ, ਉਹ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ ਛੱਡੇ ਮਾਰਦਾ ਮੇਰਾ ਦਾਤਾ ਅਲੀ ਹਜਵੇਰੀ ਕਰਮਾ ਦੇ
ਸਦਾ ਵਸਦਾ ਰਵੇ ਤੇਰਾ ਦੁਬਾਰਾ ਯਾ ਰਸੂਲ ਅੱਲਾ ਜਿੱਥੇ